Hello guys, this is KAMARJIT SINGH MONGA, Managing Director and Study Visa Tourism Consultant from British IS Institute BAGHA. I hope so you are enjoying our videos. So I try my best to help the students, especially ਆਪਾਂ ਗੱਲ ਕਰਾਂਗੇ academic task 1 ਦੀ especially those students ਜੋ IELTS ਵਿੱਚ ਅਪੀਅਰ ਹੋਣ ਜਾ ਰਹੇ ਆ ਉਹਨਾਂ ਨੂੰ ਪਤਾ ਵੀ ਉਹਨਾਂ ਨੂੰ academic task 1 ਦੇ ਵਿੱਚ ਚਾਰਟ ਫਿਗਰ ਮੈਪ ਜਾਂ ਕੋਈ ਬਾਰ ਚਾਰਟ ਵਗੈਰਾ ਇਸ ਤਰ੍ਹਾਂ ਦੀ ਜਿਹੜੀ ਹੈ ਕੁਐਸਚਨਸ ਅਟੈਂਪਟ ਕਰਨ ਵਾਸਤੇ ਆਉਂਦੇ ਆ ਤੇ ਉਹਨਾਂ ਨੂੰ ਇਸ ਚੀਜ਼ ਨੂੰ ਅਟੈਂਪਟ ਕਰਨ ਵਾਸਤੇ ਕੁਝ ਪਾਰਟਿਕੂਲਰ ਵਰਡਸ ਜਿਹੜੀ ਵੋਕੈਬਲਰੀ ਹੈ ਯੂਜ਼ ਕਰਨੀ ਪੈਂਦੀ ਆ। देखो एक चीज़ आज जो मैं वोकैबुलरी की गल करनी है, दीज आर वेरी सिंपल वर्ड्स एंड हर इंस्टीट्यूट हर टीचर प्रोवाइड करता स्टूडेंट्स को। ओके मेन रीजन की सी मैं फस्ट ऑफ ऑल पहले थोड़ा डिस्क्राइब करदा फिर मैं दसदा भी की रीजन है। ओके फस्ट मेरे लैफ्ट हैंड साइड तुम देख रहे हो एक एरो है जो ऊपर ਨੂੰ ਜਾ ਰਿਹਾ। ओके इंडिकेट कर रहा है। सो फस्ट वर्ड है राइज, जंप, ग्रो, क्लिम, गो अप, इंक्रीज एंड रॉकेट। सो ਇਹ ਵੋਕੈਬਲਰੀ ਦਿੱਤੀ ਜਾਂਦੀ ਹੈ ਵੀ ਜਦੋਂ ਤੁਹਾਡੀ ਫਿਗਰ ਦੇ ਵਿੱਚ ਸਰਟਨਲੀ ਕੋਈ ਚੀਜ਼ ਇਨਕਰੀਜ਼ ਹੋ ਜਾਂਦੀ ਹੈ। ਸਪੋਜ਼ ਤੁਹਾਡੇ ਕੋਲ ਕੋਈ ਗ੍ਰਾਫ ਹੈ, ਠੀਕ ਹੈ, ਉਹਦੇ ਵਿੱਚ ਕੀ ਹੈ ਇੰਡਸਟਰੀਅਲ ਏਰੀਆ ਸਰਟਨਲੀ ਇਨਕਰੀਜ਼ ਹੋ ਗਿਆ ਜਾਂ ਪਾਪੂਲੇਸ਼ਨ ਇਨਕਰੀਜ਼ ਹੋ ਗਈ ਜਾਂ ਕ੍ਰਾਈਮ ਸਰਟਨਲੀ ਇਨਕਰੀਜ਼ ਹੋ ਗਿਆ ਜਾਂ ਕਿਸੇ ਵੀ ਕੋਈ ਵੀ ਚੀਜ਼ ਹੈ ਵੈਲਿਊ ਉਹਦੀ ਇਨਕਰੀਜ਼ ਹੋ ਜਾਂਦੀ ਹੈ। ਤੁਸੀਂ ਇਹ ਜਿਹੜੇ ਵਰਡਸ ਆ ਵੋਕੈਬਲਰੀ ਯੂਜ਼ ਕਰ ਸਕਦੇ ਹੋ। ਤਾਂ ਸਟੂਡੈਂਟਸ ਕੀ ਕਰਦੇ ਆ, ਇੱਕ ਵਾਰੀ ਰਾਈਜ਼ ਯੂਜ਼ ਕਰ ਲਿਆ, ਦੂਜੀ ਵਾਰੀ ਗੋ ਅਪ ਯੂਜ਼ ਕਰ ਲਿਆ, ਥਰਡ ਟਾਈਮ ਤੇ ਜੰਪ ਯੂਜ਼ ਕਰ ਲਿਆ। ਓਕੇ ਤੁਹਾਨੂੰ ਲੱਗਦਾ ਵੀ ਅਸੀਂ ਆਪਣਾ ਲੈਕਸੀਕਲ ਸੋਰਸ ਜਿਹੜਾ ਉਹ ਕਵਰ ਕਰ ਰਹੇ ਹਾਂ ਪਰ ਇਸ ਤਰ੍ਹਾਂ ਨਹੀਂ ਹੁੰਦਾ। ਐਕਚੁਅਲ ਦੇ ਵਿੱਚ ਸਾਨੂੰ ਦੇਖਣ ਦੀ ਲੋੜ ਆ ਵੀ ਐਕਚੁਅਲ ਸਿਚੁਏਸ਼ਨ ਕੀ ਆ। ਮੈਂ ਇੱਕ ਨਾ ਫਨੀ ਜਿਹੀ ਐਗਜ਼ਾਮਪਲ ਦੇਦਾ ਤੁਹਾਨੂੰ ਪੰਜਾਬੀ ਦੇ ਵਿੱਚ। ਅਸੀਂ ਚਿਹਰਾ ਵੀ ਕਹਿ ਦਿੰਦੇ ਹਾਂ, ਮੂੰਹ ਵੀ ਕਹਿ ਦਿੰਦੇ ਹਾਂ। ਓਕੇ ਜੇ ਸਾਡੇ ਕੋਲ ਕੋਈ ਸਾਧੂ ਸੰਤ ਅਸੀਂ ਕਹਿੰਦੇ ਹਾਂ ਵੀ ਦੇਖੋ ਕਿੰਨਾ ਰੂਹਾਨੀ ਚਿਹਰਾ, ਬਟ ਜੇ ਕੋਈ ਫਰੈਂਡ ਆ ਤਾਂ ਕੀ ਕਹਿ ਦਿੰਦੇ ਆ, ਕਿੱਧਰ ਬੂਥਾ ਚੱਕਿਆ, ਕਿੰਨਾ ਇੱਕ ਠੇਠ ਵਰਡ ਹੈ। ਦੇਖੋ ਗੱਲ ਇਹ ਹੈ ਵੀ ਇਹ ਨਹੀਂ ਹੈ ਕਿ ਬੂਥਾ ਵਰਡ ਜਾਂ ਚਿਹਰਾ ਵਰਡ ਜਾਂ ਆਪਣਾ ਕਹਿੰਦਾ ਮੂੰਹ ਇੱਕ ਕੋਈ ਚੰਗਾ ਜਾਂ ਮਾੜਾ। ਗੱਲ ਇਹ ਹੈ ਵੀ ਸਿਚੁਏਸ਼ਨ ਕੀ ਕਹਿੰਦੀ ਆ, ਕਿਸ ਸਿਚੁਏਸ਼ਨ ਦੇ ਵਿੱਚ ਅਸੀਂ ਕਿ ਸਾਧੂ ਸੰਤ ਨੂੰ ਅਸੀਂ ਇਸ ਵਰਡ ਦੇ ਨਾਲ ਸੰਬੋਧਨ ਨਹੀਂ ਕਰ ਸਕਦੇ। ਓਕੇ ਸੋ ਗੱਲ ਇਹ ਹੈ ਵੀ ਸਿਚੁਏਸ਼ਨ ਕੀ ਕਹਿੰਦੀ ਹੈ ਵੀ ਕਦੋਂ ਤੁਸੀਂ ਜੰਪ ਯੂਜ਼ ਕਰਨਾ ਹੈ, ਕਦੋਂ ਇਨਕਰੀਜ਼ ਯੂਜ਼ ਕਰਨਾ ਹੈ। ਤੁਹਾਡੇ ਕੋਲ ਇੱਕ ਗ੍ਰਾਫ ਹੈ, ਉਹਦੀ ਇੱਕ ਵੈਲਿਊ ਹੈ। ओके सो उसके काफ़ी ज़्यादा इंक्रीज कर गया, इंडिकेट कर गया, देन आप कहेंगे जंप कर गया। ओके इंक्रीज करना जंप करना डिफरेंस होएगा। सो डियर स्टूडेंट्स एग्जैक्ट सिचुएशन ਨੂੰ ਸਮਝਣ ਦੀ ਕੋਸ਼ਿਸ਼ ਕਰੋ ਜਦੋਂ ਤੁਸੀਂ ਸਿਚੁਏਸ਼ਨ ਵਿੱਚ ਜਾ ਕੇ ਉਸ ਵਰਡ ਨੂੰ ਤੁਸੀਂ ਯੂਜ਼ ਕਰ ਸਕਦੇ ਹੋ। ਇਹ ਨਹੀਂ ਹੈ ਵੀ ਤੁਹਾਨੂੰ ਇੱਕ ਵੋਕੈਬਲਰੀ ਦੀ ਲਿਸਟ ਮਿਲ ਚੁੱਕੀ ਹੈ ਤੇ ਤੁਸੀਂ ਉਹ ਲਿਸਟ ਤੇ ਫੋਕਸ ਕਰ ਦੇਣਾ ਵੀ ਯੈਸ ਵੀ ਅਸੀਂ ਇਸ ਤਰੀਕੇ ਨਾਲ ਇੱਕ ਵਾਰੀ ਆਹ ਵਰਡ ਯੂਜ਼ ਕਰ ਲਾਂਗੇ, ਇੱਕ ਵਾਰੀ ਇਹ ਵਾਲਾ ਵਰਡ ਯੂਜ਼ ਕਰ ਲਾਂਗੇ। ਓਕੇ ਨੈਕਸਟ ਮੈਂ ਨੀਚੇ ਲੈ ਕੇ ਜਾਣਾ ਤੁਹਾਨੂੰ, ਫਿਰ ਅਗੇਨ ਇੱਕ ਇੰਟਰਸਟਿੰਗ ਚੀਜ਼ ਹੈ, ਤੁਹਾਡੇ ਕੋਲ ਕੁਝ ਵਰਡਸ ਹੋਣਗੇ ਓਕੇ ਜੋ ਨੀਚੇ ਨੂੰ ਡ੍ਰੌਪ ਹੋ ਰਹੀ ਸਿਚੁਏਸ਼ਨ ਨੂੰ ਰਿਪਰੈਜ਼ੈਂਟ ਕਰਨਗੇ। ਓਕੇ ਮੇਰੇ ਲੈਫਟ ਹੈਂਡ ਸਾਈਡ ਫਿਰ ਇੱਕ ਐਰੋ ਹੈ ਜੋ ਨੀਚੇ ਜਾ ਰਿਹਾ। ਓਕੇ ਫਾਲ, ਡ੍ਰੌਪ, ਡਿਕਲਾਈਨ, ਡਿਕਰੀਜ਼, ਗੋ ਡਾਊਨ, ਪਲੰਜ, ਪਲੰਬਡ। ਲਾਸਟ ਵਾਲੇ ਇਹ 2 ਵਰਡ ਹੈ, ਇੱਕ ਦਾ ਮੀਨਿੰਗ ਹੈ ਵੀ परपेंडिकुलर नीचे ਨੂੰ ਆਉਣਾ ਐਂਡ ਨੈਕਸਟ ਦਾ ਮੀਨਿੰਗ ਹੈ ਵੀ ਸ਼ਾਰਪਲੀ ਪੈਨੀਟ੍ਰੇਟ ਕਰਨਾ, ਨੀਚੇ ਨੂੰ ਪੈਨੀਟ੍ਰੇਟ ਕਰ ਜਾਣਾ। ਸੋ ਕਿਤੇ ਨਾ ਕਿਤੇ ਜਿੱਥੇ ਤੁਸੀਂ ਫਾਲ ਯੂਜ਼ ਕਰ ਰਹੇ ਹੋ, ਜੇ ਡ੍ਰੌਪ ਦੀ ਸਿਚੁਏਸ਼ਨ ਹੋਈ ਤਾਂ ਡ੍ਰੌਪ ਸੂਟ ਕਰ ਜਾਏਗਾ, ਅਦਰਵਾਈਜ਼ ਰੋਂਗ ਹੋ ਜਾਏਗਾ। ਹੁਣ ਪ੍ਰੋਬਲਮ ਇਹ ਹੈ ਵੀ ਸਟੂਡੈਂਟ ਕੀ ਕਰਨ। ਦੇਖੋ ਵੀ ਜਿਹੜੇ ਵੀ ਟਾਸਕ 1 ਵਾਸਤੇ ਵੋਕੈਬਲਰੀ ਆ ਕਿੰਨੇ ਵਰਡ ਆ, 50 ਵਰਡਸ, ਚਲੋ ਮੈਕਸਿਮਮ 100 ਵਰਡ, 100 ਵਰਡਸ ਤੋਂ ਜ਼ਿਆਦਾ ਵਰਡਸ ਨਹੀਂ। ਅਗਰ ਤੁਸੀਂ ਐਕਸਫੋਰਡ ਦੀ ਡਿਕਸ਼ਨਰੀ 'ਤੇ ਜਾ ਕੇ ਤੁਸੀਂ ਉਹਨਾਂ ਦੀ ਰਾਈਟ ਸਿਚੁਏਸ਼ਨ ਨੂੰ ਸਮਝੋਗੇ ਦੈਨ ਤੁਸੀਂ ਬੈਂਡ ਇਨਕਰੀਜ਼ ਕਰ ਸਕਦੇ ਹੋ। ਦੇਖੋ 7 ਬੈਂਡ ਵਾਲਾ ਵੀ ਸੇਮ ਵੋਕੈਬਲਰੀ ਯੂਜ਼ ਕਰੇਗਾ, ਕੋਈ ਜ਼ਿਆਦਾ ਡਿਫਰੈਂਟ ਨਹੀਂ ਲੈ ਕੇ ਆਏਗਾ, ਠੀਕ ਹੈ, ਜ਼ਿਆਦਾ ਡਿਫਰੈਂਟ ਲੈ ਕੇ ਉਹਦੇ ਚੱਕਰ 'ਚ ਉਹ ਆਪਣੀ ਸੁਟੇਬਿਲਿਟੀ ਲੌਸ ਕਰੇਗਾ। ਓਕੇ ਬਟ 5 ਬੈਂਡ ਵਾਲਾ ਵੀ ਸੇਮ ਯੂਜ਼ ਕਰ ਰਹੇ ਹਾਂ। ਦਾ ਰੀਜ਼ਨ ਇਹ ਹੁੰਦਾ 5 ਬੈਂਡ ਨਾਲ ਜਸਟ ਇੱਕ ਕ੍ਰੈਮ ਹੁੰਦਾ ਵੀ ਕ੍ਰੈਮ ਕਰ ਲੈਂਦੇ ਵੀ ਅਸੀਂ ਸਿਚੁਏਸ਼ਨ ਦੇ ਵਿੱਚ ਜਾ ਕੇ ਇੱਕ ਵਰਡ ਇਹ ਵਾਲੇ ਵਰਡ ਯੂਜ਼ ਕਰ ਲੈਣਾ, ਸੈਕੰਡ ਟਾਈਮ ਅਸੀਂ ਆਹ ਯੂਜ਼ ਕਰ ਲਾਂਗੇ। ਓਕੇ ਥਰਡ ਟਾਈਮ ਅਸੀਂ ਆਹ ਯੂਜ਼ ਕਰ ਲਾਂਗੇ। ਓਕੇ ਬਟ ਜਿਹੜਾ ਨੌਲੇਜ ਵਾਲਾ ਪਰਸਨ ਹੋਏਗਾ, ਸਟੂਡੈਂਟ ਹੋਏਗਾ, ਉਸ ਵਰਡ ਦੀ ਸਿਚੁਏਸ਼ਨ ਨੂੰ ਅੰਡਰਸਟੈਂਡ ਕਰਨ ਦੀ ਕੋਸ਼ਿਸ਼ ਕਰੇਗਾ ਵੀ ਕਿਸ ਸਿਚੁਏਸ਼ਨ ਵਿੱਚ ਮੈਂ ਫਾਲ ਯੂਜ਼ ਕਰ ਸਕਦਾ ਔਰ ਕਿਸ ਸਿਚੁਏਸ਼ਨ ਵਿੱਚ ਮੈਂ ਗੋ ਡਾਊਨ ਯੂਜ਼ ਕਰ ਸਕਦਾ। ਓਕੇ ਨਾਓ ਸੋ ਇਹ ਤਾਂ ਅਸੀਂ ਆਪਣੇ ਕੋਲ ਜੇ ਸ਼ਾਰਪ ਇਨਕਰੀਜ਼ ਕਰ ਰਹੇ ਆ ਜਾਂ ਡਿਕਰੀਜ਼ ਕਰ ਰਹੇ ਆ, ਉਸੇ ਤਰੀਕੇ ਦੇ ਨਾਲ ਕੁਝ ਹੋਰ ਵਰਡਸ ਵੀ ਆਪਣੇ ਕੋਲੇ ਜਿਸ ਦੇ ਵਿੱਚ ਆਪਣਾ ਇੰਡੀਕੇਸ਼ਨ ਕੀਤੀ ਹੋਈ ਆ। ਅਗਰ ਤੁਹਾਡੇ ਕੋਲੇ ਸ਼ਾਰਪ ਇਨਕਰੀਜ਼ ਹੈ, ਡਿਕਰੀਜ਼ ਹੈ ਤਾਂ ਲੈਫਟ ਹੈਂਡ ਸਾਈਡ ਵਾਲੀ ਵੋਕੈਬਲਰੀ ਯੂਜ਼ ਕਰ ਸਕਦੇ ਹੋ। ਉਸ ਤੋਂ ਇਲਾਵਾ ਅਗਰ ਤੁਹਾਡੇ ਕੋਲੇ ਕੁਝ ਡਿਫਰੈਂਟ ਸਿਚੁਏਸ਼ਨਸ ਨੇ ਜੋ ਕਿ ਨਾਰਮਲੀ ਇਹ ਵਾਲੀ ਸਿਚੁਏਸ਼ਨਸ ਹੈ ਸ਼ਾਰਪਲੀ, ਸੋ ਐਰੋ ਇੰਡੀਕੇਟ ਕਰ ਰਿਹਾ ਓਕੇ ਰੈਪਿਡਲੀ, ਕੰਸੀਡਰਲੀ, ਸਿਗਨੀਫਿਕੈਂਟਲੀ। ਓਕੇ ਨੈਕਸਟ ਨੀਚੇ ਹੋਰ ਆ ਜਾਂਦੇ ਆਪਾਂ
steadily, gradually and moderately। ਇਹ ਵਰਡਸ ਕੀ ਇੰਡੀਕੇਟ ਕਰ ਰਹੇ, ਐਰੋ ਕੀ ਇੰਡੀਕੇਟ ਕਰ ਰਿਹਾ, ਤੁਸੀਂ ਕਿਸ ਸਿਚੁਏਸ਼ਨ ਵਿੱਚ ਤੁਸੀਂ ਇਹ ਦੇਖਣਾ ਵੀ ਜਿਹੜੀ ਤੁਹਾਨੂੰ ਵੈਲਿਊਜ਼ ਤੁਹਾਡੇ ਚਾਰਟ ਦੇ ਵਿੱਚ ਮੈਪ ਦੇ ਵਿੱਚ ਆ ਉਹ ਕਿਸ ਤਰੀਕੇ ਦੇ ਨਾਲ ਇਨਕਰੀਜ਼ ਕਰ ਰਹੀ ਹੈ, ਕਿਸ ਤਰੀਕੇ ਨਾਲ ਡਿਕਰੀਜ਼ ਕਰ ਰਹੀ ਹੈਗੀ ਆ, ਕਿੰਨੀ ਕੁ ਸ਼ਾਰਪ ਇਨਕਰੀਜ਼ ਹੈ, ਕਿੰਨੀ ਕੁ ਸ਼ਾਰਪ ਡਿਕਰੀਜ਼ ਹੈਗੀ ਆ। ਔਰ ਗ੍ਰੈਜੂਅਲੀ ਵਰਡ ਦੇਖੋ, ਜੇ ਆਪਾਂ ਗ੍ਰੈਜੂਅਲੀ ਮੋਡਰਨਲੀ ਵਰਡ ਦੀ ਗੱਲ ਕਰੀਏ ਤਾਂ ਸਟੈਡਲੀ ਵਰਡ ਦੀ ਗੱਲ ਕਰੀਏ ਤਾਂ ਇਹਨਾਂ ਦੇ ਵਿੱਚ ਵੀ ਡਿਫਰੈਂਸ ਹੈਗਾ, ਇਹਨਾਂ ਨੂੰ ਵੀ ਥੋੜਾ ਡਿਫਰੈਂਸ ਦਿੱਤਾ ਜਾਏਗਾ। ਓਕੇ, ਫਿਰ ਅਗੇਨ ਉਹੀ ਚੀਜ਼ ਹੈ, ਅਗਰ ਤੁਹਾਨੂੰ ਉਹਦੀ ਰਾਈਟ ਸਿਚੁਏਸ਼ਨ ਦੇ ਵਿੱਚ ਯੂਜ਼ ਪਤਾ ਦੈਨ ਬੈਂਡ ਸਕੋਰ ਇਨਕਰੀਜ਼, ਇਹਨਾਂ ਵਰਡਸ ਨਹੀਂ ਕਰਵਾਉਣੀਆਂ। ਓਕੇ, ਅਗਰ ਨਹੀਂ ਤਾਂ ਇਹਨਾਂ ਵਰਡਸ ਨੇ ਹੀ ਰੋਂਗ ਸਿਚੁਏਸ਼ਨ ਜਾ ਕੇ ਤੁਹਾਡੇ ਬੈਂਡਸ ਡਿਕਰੀਜ਼ ਕਰਵਾ ਦੇਣੇ ਆ। ਓਕੇ, ਨੈਕਸਟ ਸਲਾਈਟਲੀ ਐਂਡ ਸਲੋਲੀ। ਉਸ ਤੋਂ ਇਲਾਵਾ ਫਿਰ ਅਗਰ ਤੁਹਾਡੇ ਕੋਲ ਦੇਖੋ, ਤੁਹਾਡੇ ਕੋਲ ਕੋਈ ਵੀ ਫਿਗਰ ਹੈ, ਕਿਸੇ ਤਰ੍ਹਾਂ ਦੀ ਮੈਪ ਹੈ, ਤਾਂ ਉਹਦੇ ਵਿੱਚ ਜੋ ਵੀ ਵੈਲਿਊਜ਼ ਦਿੱਤੀਆਂ ਹੋਣਗੀਆਂ ਜਦ ਤੱਕ ਕਾਂਸਟੈਂਟ ਹੋਏਗੀ ਉਹ, ਜਾਂ ਉਹ ਕਾਂਸਟੈਂਟ ਤੋਂ ਅਪ ਐਂਡ ਡਾਊਨ ਜਾਏਗੀ, ਫਲਕਚੁਏਟ ਕਰੇਗੀ ਅਪ ਐਂਡ ਡਾਊਨ ਵੈਲਿਊਜ਼ ਉਹਦੀਆਂ। ਓਕੇ, ਅਗਰ ਕੋਈ ਵੈਲਿਊ ਫਲਕਚੁਏਟ ਨਹੀਂ ਕਰ ਰਹੀ ਦੈਨ ਤੁਸੀਂ ਕਿਹੜੇ ਵਰਡ ਯੂਜ਼ ਕਰਦੇ ਹੋ, ਸਟੇ, ਰਿਮੇਨ, ਮੇਨਟੇਨ ਪਲੱਸ ਕਾਂਸਟੈਂਟ, ਸਟੈਡੀ, ਸਟੇਬਲ। ਸੋ ਸੱਚ ਕਾइंड ऑफ ਵੋਕੈਬਲਰੀ ਤੁਸੀਂ ਯੂਜ਼ ਕਰ ਸਕਦੇ ਹੋ। ਸੋ ਡੀਅਰ ਸਟੂਡੈਂਟਸ, ਟਾਸਕ 1 ਦੀ ਵੀ ਵੈਲਿਊ ਹੈ ਐਸੇ ਤੇ, ਨੋ ਡਾਊਟ ਮੈਂ ਨਹੀਂ ਕਹਿੰਦਾ ਐਸੇ ਫੋਕਸ ਨਾ ਕਰੋ, ਐਸੇ ਤੇ ਫੋਕਸ ਕਰੋ, ਹਰ ਚੀਜ਼ ਤੇ ਫੋਕਸ ਕਰੋ, ਬਟ ਜੇ ਤੁਸੀਂ ਇੰਗਲਿਸ਼ ਇੰਪਰੂਵ ਕਰਨਾ ਚਾਹੁੰਦੇ ਹੋ, ਓਕੇ ਠੀਕ ਹੈ, ਦੈਨ ਜਿਹੜੀ ਵਰਡ ਦੀ ਜਿਹੜੀ ਰਾਈਟ ਸਿਚੁਏਸ਼ਨ ਹੈ ਨਾ ਉਹਨੂੰ ਅੰਡਰਸਟੈਂਡ ਕਰੋ, ਕ੍ਰੈਮ ਨਾ ਕਰੋ ਤੁਸੀਂ ਉਹਦੇ ਵਰਡ ਟਰਾਂਸਲੇਟ ਦੇ ਨਾ ਦੇਖੋ ਵੀ ਇਹਨੂੰ ਪੰਜਾਬੀ 'ਚ ਕੀ ਕਹਿੰਦੇ ਆ, ਇਹਨੂੰ ਇੰਗਲਿਸ਼ ਕੀ ਕਹਿੰਦੇ ਆ, ਤਾਂ ਉਹਨੂੰ ਆਪਾਂ ਯੂਜ਼ ਕਰਨਾ ਟਰਾਈ ਕਰਦੇ ਹਾਂ। ਤੁਸੀਂ ਉਹਦੀ ਸਿਚੁਏਸ਼ਨ ਨੂੰ ਸਮਝੋ, ਸਿਚੁਏਸ਼ਨ ਨੂੰ ਸਮਝੋ। ਤੁਹਾਡੇ ਕੋਲ ਜਿਹੜੇ ਆਇਲਸ ਆ ਕੋਈ ਜ਼ਿਆਦਾ ਲੌਂਗ ਵੋਕੈਬਲਰੀ ਨਹੀਂ ਹੈ, ਜ਼ਿਆਦਾ ਲਿਸਟ ਲੰਬੀ ਨਹੀਂ ਹੈ ਜਿਹੜੀ ਆਪਾਂ ਯੂਜ਼ਲੀ ਯੂਜ਼ ਕਰਦੇ ਹਾਂ ਜਿਹੜੀ ਆਪਣਾ ਵੋਕੈਬਲਰੀ। ਸੋ ਜਸਟ ਆਪਾਂ ਲੋੜ ਹੈ ਸਿਚੁਏਸ਼ਨ ਨੂੰ ਅੰਡਰਸਟੈਂਡ ਕਰਨ ਦੀ। ਸੋ ਅੱਜ ਦੀ ਵੀਡੀਓ ਆਈ ਹੋਪ ਸੋ ਵੀ ਤੁਹਾਨੂੰ ਪਸੰਦ ਆਈ ਹੋਊਗੀ ਐਂਡ ਤੁਸੀਂ ਯੂਜ਼ ਕਰੋਗੇ ਇਹਨਾਂ ਵਰਡਸ ਨੂੰ। ਆਲਮੋਸਟ ਪਹਿਲਾਂ ਵੀ ਯੂਜ਼ ਕਰਦੇ ਬਟ ਨਾਓ ਇਹਨਾਂ ਵਰਡਸ ਦੀ ਐਗਜ਼ੈਕਟ ਸਿਚੁਏਸ਼ਨ ਨੂੰ ਸਮਝ ਕੇ ਯੂਜ਼ ਕਰੋ। ਇਹੀ ਵਰਡਸ ਦੇਖਿਆ, ਇੱਕ ਚੀਜ਼ ਮੈਂ ਹੋਰ ਵੀ ਸਟੂਡੈਂਟ ਕਹਿੰਦੇ ਵੀ ਅਸੀਂ ਇੰਟਰਨੈਟ 'ਤੇ ਦੇਖਿਆ ਸੀ 7 ਬੈਂਡ ਦਾ ਐਸੇ ਸੀਗਾ ਜੀ, 8 ਬੈਂਡ ਦਾ ਐਸੇ ਸੀ, ਕੋਈ ਸਾਰਾ ਸਿੰਪਲ ਸੀ, ਸਾਨੂੰ ਤਾਂ ਕੋਈ ਜ਼ਿਆਦਾ ਲੱਗਿਆ ਨਹੀਂ ਕਦੇ ਕੋਈ ਡਿਫੀਕਲਟ ਲਿਖਿਆ ਹੈਗਾ, ਬਟ ਐਕਚੁਅਲ ਦੇ ਵਿੱਚ ਉਹਨਾਂ ਦੀ ਜਿਹੜੀ ਸਟਰਕਚਰ ਹੁੰਦੀ ਹੈ, ਫਾਰਮੇਸ਼ਨ ਹੁੰਦੀ ਹੈ, ਵੋਕੈਬਲਰੀ ਦੀ ਯੂਜ਼ ਹੁੰਦੀ ਹੈਗੀ ਆ, ਉਹ ਐਕੂਰੇਟ ਹੁੰਦੀ ਹੈ। ਸੋ ਆਈ ਹੋਪ ਸੋ ਸਟੂਡੈਂਟਸ ਯੂ ਆਰ ਇੰਜੋਇੰਗ ਆਰ ਵੀਡੀਓਜ਼। ਸੋ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਇਸ ਤਰ੍ਹਾਂ ਹੋਰ ਵੀ ਇਨਫੋਰਮੇਟਿਵ ਵੀਡੀਓ ਨੂੰ ਲੈਣ ਵਾਸਤੇ। ਥੈਂਕ ਯੂ।